ਕੀ ਕਹਿਣਾ ਚਾਹੁੰਦੇ ਆ ਜਾਣਕਾਰੀ ਲੈ ਕੇ? ਹਾਂ, ਅੱਜ ਇੰਟਰਨੈਸ਼ਨਲ ਡੇ ਅਗੇਂਸਟ ਡਰੱਗ ਅਬਿਊਜ਼ ਦੇ ਤਹਿਤ ਸਾਡੇ ਵੱਲੋਂ ਵੱਖ ਵੱਖ ਜਗ੍ਹਾ ਦੇ ਉੱਪਰ ਸੈਮੀਨਾਰ ਜਿਹੜੇ ਕਰਵਾਏ ਜਾ ਰਹੇ। ਇਸ ਤੋਂ ਪਹਿਲਾਂ ਵੀ ਮਾਣਯੋਗ SSP ਸਾਹਿਬ ਬਠਿੰਡਾ ਦੀ ਗਾਈਡੈਂਸ ਦੇ ਵਿੱਚ ਸਾਡੇ ਸੀਨੀਅਰ ਅਫਸਰ ਸਾਰੇ, ਅਸੀਂ ਸਾਰੇ, ਸਾਡੇ DSP ਸਵਾਨ, ਸਾਡੇ SHO ਸਵਾਨ ਪਬਲਿਕ ਦੇ ਵਿੱਚ ਜਾ ਕੇ ਜਿਹੜੀ ਹੈ ਪਬਲਿਕ ਦੇ ਨਾਲ ਮੀਟਿੰਗਸ ਕਰ ਰਹੇ ਆ। ਮੀਟਿੰਗਸ ਦੇ ਨਾਲ ਨਾਲ ਅਸੀਂ ਇੱਕ ਐਂਟੀ ਡਰੱਗ ਕ੍ਰਿਕਟ ਲੀਗ ਵੀ ਚਲਵਾਈ ਸੀਗੀ, ਜਿਹਦੇ ਵਿੱਚ ਸਾਡਾ ਮੇਨ ਮਕਸਦ ਸੀਗਾ ਕਿ ਨਸ਼ੇ ਦੇ ਖਿਲਾਫ ਜਿਹੜੀ ਇੱਕ ਅਵੇਅਰਨੈਸ ਕੰਪੇਨ ਜਿਹੜੀ ਚਲਾਈ ਹੈ ਸਾਡੀ ਚੱਲ ਜਾ ਰਹੀ ਹੈ, ਉਹਦੇ 'ਚ ਪਬਲਿਕ ਨੂੰ ਇੱਕ ਮੈਸੇਜ ਦੇਣਾ ਸੀਗਾ। ਸੋ ਜਦੋਂ ਕੋਈ ਅੱਜ ਹੁਣ DSP ਸਾਹਿਬ ਦੇ ਹੱਥੀ ਸਰਦਾਰ ਮਨਜੀਤ ਸਿੰਘ ਅਤੇ ਇਹਨਾਂ ਦੇ SHO ਸਬਾਨ ਦੀ ਟੀਮ ਵੱਲੋਂ ਅੱਜ ਉਹਨਾਂ ਦੀ ਜਿਹੜੀ ਟੀਮ ਸੀਗੀ ਉਹਨਾਂ ਨੂੰ ਪੋਜ਼ਿਟਿਵ ਰਿਸਪੌਂਸ ਮਿਲਿਆ ਅਤੇ ਯੰਗਸਟਰ ਜਿਹੜੇ ਹੈਗੇ ਨੇ ਕੁਛ ਪਿੰਡਾਂ ਦੇ ਵਿੱਚੋਂ ਇਹ ਸਾਡੇ ਕੋਲ ਵਲੰਟੀਅਰਲੀ ਆਏ ਕਿ ਅਸੀਂ ਜਿਹੜਾ ਹੈਗਾ ਨਸ਼ਾ ਛੱਡਣਾ ਚਾਹੁੰਦੇ ਹਾਂ। ਕਿਉਂਕਿ ਜਦੋਂ ਅਸੀਂ ਮਿਹਨਤ ਕਰਦੇ ਹਾਂ, ਕੰਮ ਕਰਦੇ ਹਾਂ, ਤਾਂ ਜਦੋਂ ਸਾਨੂੰ ਪਬਲਿਕ ਦੇ ਵੱਲੋਂ ਪੋਜ਼ਿਟਿਵ ਰਿਸਪੌਂਸ ਮਿਲਦਾ ਜਦੋਂ, ਕਿਉਂਕਿ 2-way ਹੈ, ਤਾਂ ਸਾਡਾ ਵੀ ਜਿਹੜਾ ਹੈਗਾ ਹੌਸਲਾ ਅਫਜ਼ਾਈ ਹੁੰਦੀ ਹੈ। ਅਸੀਂ ਹੋਰ ਐਨਰਜੀ ਲਾ ਕੇ, ਹੋਰ ਜਿਹੜਾ ਐਫਰਟ ਨਾਲ ਜਿਹੜਾ ਹੈਗਾ ਕਿ ਇਸ ਜੰਗ ਦੇ ਵਿੱਚ ਜਿਹੜਾ ਹੈਗਾ ਜੇ ਨਸ਼ਿਆਂ ਦੇ ਖਿਲਾਫ ਜਿਹੜੀ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਹੈ, ਤਾਂ ਅਸੀਂ ਹੋਰ ਜਿਹੜਾ ਹੈਗਾ ਪੋਜ਼ਿਟਿਵ ਐਨਰਜੀ ਦੇ ਨਾਲ, ਐਫਰਟ ਨਾਲ ਜਿਹੜਾ ਕੰਮ ਕਰਦੇ ਹਾਂ। ਸੋ ਬੜੀ ਇਹ ਅੱਛੀ ਚੀਜ਼ ਹੈ ਜਿਹੜੀ ਪਬਲਿਕ ਨੇ, ਜਿਹੜੇ ਯੰਗਸਟਰ ਨੇ ਸਾਨੂੰ ਰਿਸਪੌਂਡ ਕੀਤਾ। ਮੈਂ DSP ਸਾਹਿਬ ਮਨਜੀਤ ਸਿੰਘ ਜਿਹੜੇ ਹੈਗੇ, ਇਹਨਾਂ ਦੀ ਟੀਮ ਜਿਹੜੀ ਹੈਗੀ, ਉਹਨਾਂ ਨੇ ਅੱਛਾ ਕੰਮ ਕਰ ਰਹੀ ਹੈ। ਅੱਜ ਵੀ ਇਹਨਾਂ ਨੇ ਪੱਕਾ ਕਲਾਂ ਦੇ ਵਿੱਚ ਅਵੇਅਰਨੈਸ ਕੰਪੇਨ ਦੇ ਵਿੱਚ ਗਏ ਸੀਗੇ, ਉੱਥੇ 2-3 ਜਿਹੜੇ ਲੜਕੇ ਹੈਗੇ ਨੇ ਉਹ ਅੱਗੇ ਆਏ ਅਤੇ ਉਹਨਾਂ ਨੇ ਵਲੰਟੀਅਰਲੀ ਕਿਹਾ ਕਿ ਅਸੀਂ ਜਿਹੜਾ ਹੈਗਾ ਇਸ ਨਸ਼ੇ ਨੂੰ ਛੱਡਣਾ ਚਾਹੁੰਦੇ ਹਾਂ। ਸੋ ਪ੍ਰੀਵੈਂਸ਼ਨ, ਇਨਫੋਰਸਮੈਂਟ, ਅਵੇਅਰਨੈਸ ਦੇ ਨਾਲ ਨਾਲ ਜਿਹੜਾ ਹੈਗਾ ਇਹ ਜਿਹੜੇ ਯੰਗਸਟਰ ਸਾਡੇ ਇਸ ਨਸ਼ੇ ਦੇ ਵਿੱਚ ਗ੍ਰਸਤ ਨੇ, ਜਿਹੜੇ ਵਲੰਟੀਅਰਲੀ ਛੱਡਣਾ ਚਾਹ ਰਹੇ ਨੇ, ਅਸੀਂ ਉਹਨਾਂ ਨੂੰ ਬੜਾ, ਸਾਡੇ ਵੱਲੋਂ ਵੀ ਅਸੀਂ ਉਹਨਾਂ ਨੂੰ ਮੋਟੀਵੇਟ ਵੀ ਕਰ ਰਹੇ ਹਾਂ ਅਤੇ ਉਹਨਾਂ ਨੂੰ ਅਸੀਂ ਪੋਜ਼ਿਟਿਵ ਸਾਡੇ ਵੱਲੋਂ ਕੰਗ੍ਰੈਚੁਲੇਟ ਵੀ ਕਰਦੇ ਹਾਂ ਕਿ ਜਿਹੜਾ ਹੈਗਾ ਉਹ ਖੁਦ ਆਏ ਕਿ ਅਸੀਂ ਇਸ ਚੀਜ਼ ਤੋਂ ਬਾਹਰ ਆਉਣਾ ਚਾਹੁੰਦੇ ਹਾਂ, ਨਸ਼ਾ ਛੱਡਣਾ ਚਾਹੁੰਦੇ ਹਾਂ। ਤਾਂ ਸਾਡੇ ਬਠਿੰਡਾ ਪੁਲਿਸ ਵੱਲੋਂ ਇਹ ਜਿਹੜੀ ਕਾਰਵਾਈ ਹੈਗੀ ਹੈ, ਇਹ ਐਕਟੀਵਿਟੀ ਹੈ, ਇਵੈਂਟਸ ਨੇ, ਇਹ ਲਗਾਤਾਰ ਚੱਲਦੀਆਂ ਰਹਿਣਗੀਆਂ ਅਤੇ ਅਸੀਂ ਤਦ ਤੱਕ ਜਿਹੜਾ ਹੈਗਾ ਇਸ ਚੀਜ਼ ਦੇ ਵਿੱਚ ਲੱਗੇ ਰਹਾਂਗੇ ਜਦੋਂ ਤੱਕ ਇਸ ਨੂੰ ਜੜੋਂ ਖਤਮ ਨਹੀਂ ਕਰਦਾ। ਦੇਖੋ ਇਹਨਾਂ ਨੇ ਖੁਦ ਵਲੰਟੀਅਰਲੀ ਸਾਨੂੰ ਦੱਸਿਆ ਵੀ ਅਸੀਂ ਜਿਹੜੀ ਹੈਗੀ ਡਰੱਗਸ ਜਿਹੜੀ ਹੈਗੀ ਛੱਡਣਾ ਚਾਹੁੰਦੇ ਹਾਂ। ਡਿਪਟ ਸਾਹਿਬ ਦੀ ਟੀਮ ਵੱਲੋਂ ਅੱਜ ਇਹਨਾਂ ਨੂੰ ਜਿਹੜਾ ਬਠਿੰਡਾ ਦੇ ਵਿੱਚ ਫੈਸਿਲਿਟੀ ਬਣੀ ਹੋਈ ਨਸ਼ਾ ਛੁਡਾਓ ਕੇਂਦਰ ਆ, ਉੱਥੇ ਐਡਮਿਟ ਕਰਵਾਇਆ ਜਾਊਗਾ। ਅਤੇ ਸਾਡੇ ਵੱਲੋਂ ਬਾਕੀ ਵੀ ਨਾਲ ਨਾਲ ਜਿਹੜਾ ਹੈਗਾ ਇਹਨਾਂ ਤੋਂ ਸਹਿਯੋਗ ਜਿਹੜਾ ਬਣਦਾ, ਸਹਿਯੋਗ ਸਾਡੇ ਵੱਲੋਂ ਕੀਤਾ ਜਾਊਗਾ। ਨਾਲ ਹੀ ਇਹਨਾਂ ਨੇ ਵੀ ਸਾਡੇ ਨਾਲ ਬੜਾ ਇਨਫੋਰਮੇਸ਼ਨ ਸ਼ੇਅਰ ਕੀਤੀ ਹੈ ਕਿ ਇਹ ਜਦੋਂ ਮੈਂ ਨਸ਼ਾ ਕਰਦਾ ਸੀਗਾ ਤਾਂ ਫਲਾਂ ਬੰਦਾ ਜਿਹੜਾ ਸੀਗਾ ਉਹ ਬੰਦਾ ਜਿਹੜਾ ਏਰੀਏ ਦੇ ਵਿੱਚ ਜਿਹੜੀ ਸਾਡੀ ਸਪਲਾਈ ਕਰਦਾ ਸੀਗਾ, ਸੋ ਅਸੀਂ ਉਹ ਇਨਫੋਰਮੇਸ਼ਨ ਕਲੈਕਟ ਕਰ ਲਈ ਹੈ, ਉਸ 'ਤੇ ਵੀ ਐਕਟ ਕਰਾਂਗੇ ਅਤੇ ਜਿਹੜੇ ਉਹ ਬੰਦੇ ਇਸ ਚੀਜ਼ ਦੇ ਵਿੱਚ ਲੱਗੇ ਹੋਏ ਆ ਉਹਨਾਂ ਦੇ ਖਿਲਾਫ਼ ਵੀ ਸਖ਼ਤ ਐਕਸ਼ਨ ਲਵਾਂਗੇ। ਪਹਿਲਾਂ ਪਿੰਡਾਂ ਵਿੱਚ ਕਮੇਟੀਆਂ ਬਣਾਈਆਂ ਗਈਆਂ ਸੀਗੀਆਂ ਜੀ, ਉਹਨਾਂ ਦਾ ਕਿਸ ਤਰ੍ਹਾਂ ਦਾ ਰਿਜ਼ਲਟ ਰਿਹਾ? ਦੇਖੋ ਕੋਈ ਵੀ ਚੀਜ਼ ਹੈਗੀ ਹੈ ਇਹ ਸਿੱਕੇ ਦੇ ਦੋ ਪਹਿਲੂ ਵਾਂਗੂ ਹੁੰਦੀ ਹੈ। ਜਿਹੜਾ ਨਸ਼ੇ ਦੀ ਬਿਮਾਰੀ ਹੈ ਇਹਦੇ ਵਿੱਚ ਪੁਲਿਸ ਅਤੇ ਪਬਲਿਕ ਦੋਨੋਂ ਮਿਲ ਕੇ ਆਪਾਂ ਇਸ ਚੀਜ਼ ਨੂੰ ਖਤਮ ਕਰ ਸਕਦੇ ਹਾਂ। ਡੈਫੀਨੇਟਲੀ ਜਿਹੜੀਆਂ ਕਮੇਟੀਆਂ ਸੀਗੀਆਂ ਉਹਨਾਂ ਦਾ ਵੀ ਕਾਫ਼ੀ ਸਹਿਯੋਗ ਮਿਲਿਆ ਅਤੇ ਪੁਲਿਸ ਵੱਲੋਂ ਉਹਦੇ ਨਾਲ ਮਿਲ ਕੇ ਕੰਮ ਵੀ ਕੀਤਾ ਜਾ ਰਿਹਾ। ਫਰਦਰ ਵੀ ਜਿਹੜਾ ਹੈਗਾ ਅਸੀਂ ਕਰ ਰਹੇ ਹਾਂਗੇ, ਅਵੇਅਰਨੈਸ ਕੰਪੇਨ ਦਾ ਵੀ ਇਹੀ ਮਕਸਦ ਹੈ ਵੀ ਜਦੋਂ ਅਸੀਂ ਪਿੰਡਾਂ ਦੇ ਵਿੱਚ ਜਾਂਦੇ ਹਾਂ ਸਾਨੂੰ ਲੋਕ ਅੱਗੇ ਆ ਕੇ ਦੱਸਦੇ ਨੇ ਅਤੇ ਪੁਲਿਸ ਅਤੇ ਪਬਲਿਕ ਦੋਨੋਂ ਮਿਲ ਕੇ ਅਸੀਂ ਇਸ ਚੀਜ਼ ਨੂੰ ਜਿਹੜਾ ਹੈਗਾ ਹੈ ਸਾਡੇ ਇਹ ਪ੍ਰੋਬਲਮ ਜਿਹੜੀ ਆ ਰਹੀ ਡਰੱਗਸ ਦੀ ਇਹਨੂੰ ਜਿਹੜਾ ਖਤਮ ਕਰਾਂਗੇ। ਜਿਹੜੇ ਨੌਜਵਾਨ ਨੇ ਜਿਹੜੇ ਨਹੀਂ ਆ ਰਹੇ ਹਜੇ ਪੁਲਿਸ ਨਾਲ ਤਾਲਮੇਲ ਨਹੀਂ ਕਰ ਰਹੇ, ਕੀ ਕਹਿਣਾ ਚਾਹੁੰਦੇ ਆ ਕਿ ਕਿਤੇ ਪੁਲਿਸ ਵੀ ਜਾ ਕੇ ਉਹਨਾਂ ਤੱਕ ਪਹੁੰਚ ਕਰੇ? ਡੈਫੀਨੇਟਲੀ ਅਸੀਂ ਜਿਹੜੀ ਨੁੱਕੜ ਮੀਟਿੰਗਸ ਕਰ ਰਹੇ ਹਾਂ ਅਲੱਗ ਅਲੱਗ ਮੁਹੱਲਿਆਂ ਦੇ ਵਿੱਚ ਜਾ ਕੇ ਕਰ ਰਹੇ ਹਾਂ,
ਸਾਡੀ ਉਹੀ ਕੋਸ਼ਿਸ਼ ਹੈ ਵੀ ਜਿਹੜੇ ਉਹਨਾਂ ਤੱਕ ਪਹੁੰਚ ਕੀਤੀ ਜਾਵੇ ਅਤੇ ਵਲੰਟਰਲੀ ਜਿਹੜੇ ਉਹਨਾਂ ਨੂੰ ਮੋਟੀਵੇਟ ਕੀਤਾ ਜਾਵੇ ਖੁਦ ਤਾਂ ਕਿ ਅੱਗੇ ਆਉਣ ਅਤੇ ਇਸ ਜਿਹੜੇ ਹੈਗੀ ਹੈ ਨਸ਼ੇ ਦੇ ਖਿਲਾਫ ਜਿਹੜੀ ਹੈ ਜੰਗ ਹੈ ਉਹਦੇ ਵਿੱਚ ਜਿਹੜਾ ਹੈਗਾ ਆਪਾਂ ਕਾਮਯਾਬੀ ਹਾਸਲ ਕਰੀਏ।